प्यारे बच्चों सत श्री अकाल आज ਦਾ ਵਿਸ਼ਾ ਹੈ ਲੋਹੜੀ ਦਾ ਤਿਉਹਾਰ ਲੇਖ ਸਭ ਤੋਂ ਪਹਿਲਾਂ ਹੈ ਇਸ ਦੀ ਰੂਪਰੇਖਾ ਬਾਰੇ ਜਾਣਾਂਗੇ ਰੂਪਰੇਖਾ ਦੇ ਵਿੱਚ ਕੀ ਚੀਜ਼ਾਂ ਆਉਂਦੀਆਂ ਹਨ ਜਾਣ ਪਛਾਣ ਇਤਿਹਾਸਕ ਪਿਛੋਕੜ ਲੋਹੜੀ ਦੀਆਂ ਤਿਆਰੀਆਂ ਤੇ ਲੋਹੜੀ ਦੀ ਰਾਤ ਸਭ ਤੋਂ ਪਹਿਲਾਂ ਜਾਣ ਪਛਾਣ ਲੋਹੜੀ ਪੰਜਾਬ ਦਾ ਬੜਾ ਹੀ ਪ੍ਰਸਿੱਧ ਤਿਉਹਾਰ ਹੈ ਇਸ ਤਿਉਹਾਰ ਦੀ ਖਾਸ ਗੱਲ ਇਹ ਹੈ ਕਿ ਇਸਨੂੰ ਕੇਵਲ ਪੰਜਾਬ ਵਿੱਚ ਹੀ ਨਹੀਂ ਸਗੋਂ ਪੂਰੀ ਦੁਨੀਆ ਵਿੱਚ ਜਿੱਥੇ-ਜਿੱਥੇ ਵੀ ਪੰਜਾਬੀ ਰਹਿੰਦੇ ਹਨ ਉੱਥੇ-ਉੱਥੇ بڑے ਚਾਅ ਅਤੇ ਰੀਝਾਂ ਨਾਲ ਮਨਾਇਆ ਜਾਂਦਾ ਹੈ। ਇਹ ਤਿਉਹਾਰ ਹਰ ਸਾਲ ਜਨਵਰੀ ਦੇ ਮਹੀਨੇ ਅਤੇ ਮਾਘੀ ਤੋਂ ਇੱਕ ਦਿਨ ਪਹਿਲਾਂ ਆਉਂਦਾ ਹੈ। ਇਤਿਹਾਸਕ ਪਿਛੋਕੜ ਲੋਹੜੀ ਦੇ ਤਿਉਹਾਰ ਦਾ ਇਤਿਹਾਸ ਦੁੱਲੇ ਪੱਟੀ ਦੀ ਕਥਾ ਦੇ ਨਾਲ ਜੁੜਿਆ ਹੈ। ਪੁਰਾਣੇ ਸਮੇਂ ਵਿੱਚ ਮੁਸਲਮਾਨ ਰਾਜੇ ਹਿੰਦੂਆਂ ਦੀਆਂ ਧੀਆਂ ਭੈਣਾਂ ਨੂੰ ਚੁੱਕ ਕੇ ਲੈ ਜਾਂਦੇ ਸਨ ਸੁੰਦਰੀ ਅਤੇ ਮੁੰਦਰੀ ਗ੍ਰੇਵ ਬ੍ਰਾਹਮਣ ਦੀਆਂ ਧੀਆਂ ਸਨ ਦੁੱਲਾ ਪੱਟੀ ਜੋ ਕਿ ਉਸ ਸਮੇਂ ਦਾ ਮਸ਼ਹੂਰ ਡਾਕੂ ਸੀ ਨੇ ਇਨ੍ਹਾਂ ਦੋਵੇਂ ਕੁੜੀਆਂ ਦਾ ਧਰਮ ਦਾ ਬਾਪ ਬਣ ਕੇ ਵਿਆਹ ਕਰਵਾਇਆ ਸੀ ਉਸੇ ਕਥਾ ਤੋਂ ਹੀ ਇਹ ਲੋਕ ਗੀਤ ਪ੍ਰਚਲਿਤ ਹੈ ਸੁੰਦਰ ਮੁੰਦਰੀਏ ਹੋ ਤੇਰਾ ਕੌਣ ਵਿਚਾਰਾ ਹੋ ਦੁੱਲਾ ਪੱਟੀ ਵਾਲਾ ਹੋ ਦੁੱਲੇ ਨੇ ਧੀ ਵਿਆਹੀ ਹੋ ਸੇਰ ਸ਼ੱਕਰ ਪਾਈ ਹੋ ਅੱਗੇ ਹੈ ਲੋਹੜੀ ਦੀਆਂ ਤਿਆਰੀਆਂ ਲੋਹੜੀ ਦੇ ਤਿਉਹਾਰ ਨੂੰ ਪਿੰਡਾਂ ਅਤੇ ਸ਼ਹਿਰਾਂ ਦੋਵਾਂ ਥਾਵਾਂ ਤੇ ਬੜੇ ਚਾਅ ਨਾਲ ਮਨਾਇਆ ਜਾਂਦਾ ਹੈ ਬੱਚੇ ਆਪੋ ਆਪਣੀਆਂ ਟੋਲੀਆਂ ਬਣਾ ਕੇ ਘਰ-ਘਰ ਜਾ ਕੇ ਲੋਹੜੀ ਮੰਗਣੀ ਸ਼ੁਰੂ ਕਰ ਦਿੰਦੇ ਹਨ ਬੱਚੇ ਘਰਾਂ ਦੇ ਦਰਵਾਜ਼ੇ ਤੇ ਆ ਕੇ ਲੋਹੜੀ ਨਾਲ ਸੰਬੰਧਤ ਗੀਤ ਗਾਉਂਦੇ ਹਨ ਅਤੇ ਲੋੜੀ ਮੰਗਦੇ ਹਨ ਲੋਕ ਘਰਾਂ ਤੋਂ ਬਾਹਰ ਆ ਕੇ ਉਹਨਾਂ ਬੱਚਿਆਂ ਦੇ ਝੋਲੇ ਵਿੱਚ ਮੂੰਗਫਲੀ ਅਤੇ ਰਿਓੜੀਆਂ ਪਾ ਦਿੰਦੇ ਹਨ ਬੱਚੇ ਇੰਨੇ ਨਾਲ ਹੀ ਖੁਸ਼ ਹੋ ਜਾਂਦੇ ਹਨ ਜਿੰਨਾ ਘਰਾਂ ਵਿੱਚ ਮੁੰਡੇ ਦਾ ਨਵਾਂ ਵਿਆਹ ਹੋਇਆ ਹੋਵੇ ਜਾਂ ਮੁੰਡਾ ਜੰਮਿਆ ਹੋਵੇ ਉਹਨਾਂ ਘਰਾਂ ਵਿੱਚ ਖਾਸ ਲੋੜੀ ਮਨਾਈ ਜਾਂਦੀ ਹੈ ਉਸ ਘਰ ਦੇ ਲੋਕ ਡੀਜੇ ਲਗਵਾ ਕੇ ਮੁਹੱਲੇ ਵਾਲਿਆਂ ਅਤੇ ਰਿਸ਼ਤੇਦਾਰਾਂ ਨੂੰ ਇਕੱਠਿਆਂ ਕਰਕੇ ਵਿਸ਼ੇਸ਼ ਲੋਹੜੀ ਮਨਾਉਂਦੇ ਹਨ ਰਾਤ ਨੂੰ ਖੂਬ ਜਸ਼ਨ ਮਨਾਇਆ ਜਾਂਦਾ ਹੈ ਅੱਜਕੱਲ ਮੁੰਡੇ ਦੇ ਨਾਲ ਕੁੜੀਆਂ ਦੇ ਜੰਮਣ ਤੇ ਵੀ ਲੋਹੜੀ ਮਨਾਈ ਜਾਂਦੀ ਹੈ ਜੋ ਕਿ ਸਮਾਜਿਕ ਤੌਰ ਤੇ ਇੱਕ ਬਹੁਤ ਹੀ ਚੰਗੀ ਗੱਲ ਹੈ ਅੱਗੇ ਹੈ ਲੋਹੜੀ ਦੀ ਰਾਤ ਲੋਹੜੀ ਦੀ ਰਾਤ ਨੂੰ ਲੋਕ ਆਪਣੇ ਮਿੱਤਰਾਂ ਸਗੇ ਸਬੰਧੀਆਂ ਆਤ ਨੂੰ ਆਪਣੇ ਘਰ ਬੁਲਾਉਂਦੇ ਹਨ ਸਾਰੇ ਲੋਕ ਘਰਾਂ ਵਿੱਚ ਲੱਕੜਾਂ ਬਾਲਦੇ ਹਨ ਲੋਕ ਅੱਧੀ ਅੱਧੀ ਰਾਤ ਤੱਕ ਭੰਗੜੇ ਪਾਉਂਦੇ ਹਨ ਅਤੇ ਖੁਸ਼ੀ ਵਿੱਚ ਆਨੰਦ ਮਾਣਦੇ ਹਨ ਨੱਚਣ ਦੇ ਨਾਲ ਨਾਲ ਲੋੜੀ ਦੇ ਗੀਤ ਵੀ ਗਾਏ ਜਾਂਦੇ ਹਨ ਘਰ ਆਏ ਮਹਿਮਾਨਾਂ ਨੂੰ ਮੂੰਗਫਲੀਆਂ ਅਤੇ ਰਿਓੜੀਆਂ ਖਾਣ ਨੂੰ ਦਿੱਤੀਆਂ ਜਾਂਦੀਆਂ ਹਨ ਮੁਕਦੀ ਗੱਲ ਇਹ ਹੈ ਕਿ ਲੋੜੀ ਦਾ ਤਿਉਹਾਰ ਸਾਰਿਆਂ ਲੋਕਾਂ ਲਈ ਬਹੁਤ ਸਾਰੀਆਂ ਖੁਸ਼ੀਆਂ ਲੈ ਕੇ ਆਉਂਦਾ ਹੈ ਅਤੇ ਉਹਨਾਂ ਦੇ ਸਾਲ ਭਰ ਦੇ ਦੁੱਖ ਆਪਣੇ ਨਾਲ ਸਮੇਟ ਕੇ ਲੈ ਜਾਂਦਾ ਹੈ